ਡਿਊਟੀ ਮੌਕੇ ਪੰਜਾਬ ਦਾ ਇੱਕ ਹੋਰ ਫੌਜੀ ਜਵਾਨ ਸ਼ਹੀਦ ਹੋ ਗਿਆ। ਬਾਬਾ ਬਕਾਲਾ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਚਾਈਨਾ ਦੇ ਬਾਰਡਰ 'ਤੇ ਇਹ ਫੌਜ ਦਾ ਜਵਾਨ ਸ਼ਹੀਦ ਹੋਇਆ। ਦੱਸਦੇ ਕਿ ਆਕਸੀਜਨ ਦੀ ਕਮੀ ਕਰਕੇ ਦਮ ਘੁੱਟ ਗਿਆ, -16-20 ਡਿਗਰੀ 'ਤੇ ਘਟੀ ਆਕਸੀਜਨ। ਪੂਰੇ ਇਲਾਕੇ ਨੂੰ ਸ਼ਹੀਦ ਦੀ ਸ਼ਹਾਦਤ 'ਤੇ ਮਾਣ ਹੈ। ਦੱਸਦੇ ਕਿ ਨੌਰਥ ਸਿੱਕਮ ਚਾਈਨਾ ਬਾਰਡਰ 'ਤੇ 17,000 ਫੁੱਟ ਦੀ ਉਚਾਈ 'ਤੇ ਸਰਦ ਹਵਾਵਾਂ, ਬਰਫੀਲੀਆਂ ਚਟਾਨਾਂ ਅਤੇ -16-20 ਡਿਗਰੀ ਤਾਪਮਾਨ 'ਤੇ ਆਕਸੀਜਨ ਦੀ ਕਮੀ ਹੋ ਗਈ, ਜਿਸ ਕਾਰਨ ਸੂਬੇਦਾਰ ਸੁਖਦੇਵ ਸਿੰਘ ਦਾ ਦਮ ਘੁੱਟ ਗਿਆ, ਜੋ ਆਪਣੇ ਪਿੱਛੇ 2 ਬੱਚੇ ਰਾਜਵਿੰਦਰ ਸਿੰਘ ਜਿਸ ਦੀ ਉਮਰ 16 ਸਾਲ ਦੀ ਹੈ, ਧੀ ਕੋਮਲਪ੍ਰੀਤ ਕੌਰ ਜਿਸ ਦੀ ਉਮਰ 18 ਸਾਲ ਦੀ ਹੈ, ਧਰਮ ਪਤਨੀ ਪਲਵਿੰਦਰ ਕੌਰ, ਮਾਤਾ ਸੁਖਵੰਤ ਕੌਰ, 2 ਭੈਣਾਂ ਤੇ 1 ਭਰਾ ਦਲਜੀਤ ਸਿੰਘ ਨੂੰ ਛੱਡ ਕੇ ਸ਼ਹੀਦੀ ਜਾਮਾ ਪੀ ਗਿਆ। ਸ਼ਹੀਦ ਸੁਖਦੇਵ ਸਿੰਘ ਦੀ ਅੰਤਿਮ ਯਾਤਰਾ ਅੱਜ 10 ਫਰਵਰੀ ਨੂੰ ਬਿਆਸ ਛਾਉਣੀ ਜੀਟੀ ਰੋਡ ਰਹੀਆਂ ਪਿੰਡ ਭਿੰਡਰ ਤੋਂ ਹੁੰਦੇ ਹੋਏ ਪਿੰਡ ਜੱਲੂਪੁਰ ਖੇੜਾ ਬਾਅਦ ਦੁਪਹਿਰ ਪਹੁੰਚੇਗੀ। ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਸੁਖਦੇਵ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਡਿਊਟੀ ਮੌਕੇ ਪੰਜਾਬ ਦਾ ਇੱਕ ਹੋਰ ਫੌਜੀ ਜਵਾਨ ਸ਼ਹੀਦ ਹੋ ਗਿਆ। ਬਾਬਾ ਬਕਾਲਾ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਚਾਈਨਾ ਦੇ ਬਾਰਡਰ 'ਤੇ ਇਹ ਫੌਜ ਦਾ ਜਵਾਨ ਸ਼ਹੀਦ ਹੋਇਆ। ਦੱਸਦੇ ਕਿ ਆਕਸੀਜਨ ਦੀ ਕਮੀ ਕਰਕੇ ਦਮ ਘੁੱਟ ਗਿਆ, -16-20 ਡਿਗਰੀ 'ਤੇ ਘਟੀ ਆਕਸੀਜਨ। ਪੂਰੇ ਇਲਾਕੇ ਨੂੰ ਸ਼ਹੀਦ ਦੀ ਸ਼ਹਾਦਤ 'ਤੇ ਮਾਣ ਹੈ। ਦੱਸਦੇ ਕਿ ਨੌਰਥ ਸਿੱਕਮ ਚਾਈਨਾ ਬਾਰਡਰ 'ਤੇ 17,000 ਫੁੱਟ ਦੀ ਉਚਾਈ 'ਤੇ ਸਰਦ ਹਵਾਵਾਂ, ਬਰਫੀਲੀਆਂ ਚਟਾਨਾਂ ਅਤੇ -16-20 ਡਿਗਰੀ ਤਾਪਮਾਨ 'ਤੇ ਆਕਸੀਜਨ ਦੀ ਕਮੀ ਹੋ ਗਈ, ਜਿਸ ਕਾਰਨ ਸੂਬੇਦਾਰ ਸੁਖਦੇਵ ਸਿੰਘ ਦਾ ਦਮ ਘੁੱਟ ਗਿਆ, ਜੋ ਆਪਣੇ ਪਿੱਛੇ 2 ਬੱਚੇ ਰਾਜਵਿੰਦਰ ਸਿੰਘ ਜਿਸ ਦੀ ਉਮਰ 16 ਸਾਲ ਦੀ ਹੈ, ਧੀ ਕੋਮਲਪ੍ਰੀਤ ਕੌਰ ਜਿਸ ਦੀ ਉਮਰ 18 ਸਾਲ ਦੀ ਹੈ, ਧਰਮ ਪਤਨੀ ਪਲਵਿੰਦਰ ਕੌਰ, ਮਾਤਾ ਸੁਖਵੰਤ ਕੌਰ, 2 ਭੈਣਾਂ ਤੇ 1 ਭਰਾ ਦਲਜੀਤ ਸਿੰਘ ਨੂੰ ਛੱਡ ਕੇ ਸ਼ਹੀਦੀ ਜਾਮਾ ਪੀ ਗਿਆ। ਸ਼ਹੀਦ ਸੁਖਦੇਵ ਸਿੰਘ ਦੀ ਅੰਤਿਮ ਯਾਤਰਾ ਅੱਜ 10 ਫਰਵਰੀ ਨੂੰ ਬਿਆਸ ਛਾਉਣੀ ਜੀਟੀ ਰੋਡ ਰਹੀਆਂ ਪਿੰਡ ਭਿੰਡਰ ਤੋਂ ਹੁੰਦੇ ਹੋਏ ਪਿੰਡ ਜੱਲੂਪੁਰ ਖੇੜਾ ਬਾਅਦ ਦੁਪਹਿਰ ਪਹੁੰਚੇਗੀ। ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਸੁਖਦੇਵ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਡਿਊਟੀ ਮੌਕੇ ਪੰਜਾਬ ਦਾ ਇੱਕ ਹੋਰ ਫੌਜੀ ਜਵਾਨ ਸ਼ਹੀਦ ਹੋ ਗਿਆ। ਬਾਬਾ ਬਕਾਲਾ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਚਾਈਨਾ ਦੇ ਬਾਰਡਰ 'ਤੇ ਇਹ ਫੌਜ ਦਾ ਜਵਾਨ ਸ਼ਹੀਦ ਹੋਇਆ। ਦੱਸਦੇ ਕਿ ਆਕਸੀਜਨ ਦੀ ਕਮੀ ਕਰਕੇ ਦਮ ਘੁੱਟ ਗਿਆ, -16-20 ਡਿਗਰੀ 'ਤੇ ਘਟੀ ਆਕਸੀਜਨ। ਪੂਰੇ ਇਲਾਕੇ ਨੂੰ ਸ਼ਹੀਦ ਦੀ ਸ਼ਹਾਦਤ 'ਤੇ ਮਾਣ ਹੈ। ਦੱਸਦੇ ਕਿ ਨੌਰਥ ਸਿੱਕਮ ਚਾਈਨਾ ਬਾਰਡਰ 'ਤੇ 17,000 ਫੁੱਟ ਦੀ ਉਚਾਈ 'ਤੇ ਸਰਦ ਹਵਾਵਾਂ, ਬਰਫੀਲੀਆਂ ਚਟਾਨਾਂ ਅਤੇ -16-20 ਡਿਗਰੀ ਤਾਪਮਾਨ 'ਤੇ ਆਕਸੀਜਨ ਦੀ ਕਮੀ ਹੋ ਗਈ, ਜਿਸ ਕਾਰਨ ਸੂਬੇਦਾਰ ਸੁਖਦੇਵ ਸਿੰਘ ਦਾ ਦਮ ਘੁੱਟ ਗਿਆ, ਜੋ ਆਪਣੇ ਪਿੱਛੇ 2 ਬੱਚੇ ਰਾਜਵਿੰਦਰ ਸਿੰਘ ਜਿਸ ਦੀ ਉਮਰ 16 ਸਾਲ ਦੀ ਹੈ, ਧੀ ਕੋਮਲਪ੍ਰੀਤ ਕੌਰ ਜਿਸ ਦੀ ਉਮਰ 18 ਸਾਲ ਦੀ ਹੈ, ਧਰਮ ਪਤਨੀ ਪਲਵਿੰਦਰ ਕੌਰ, ਮਾਤਾ ਸੁਖਵੰਤ ਕੌਰ, 2 ਭੈਣਾਂ ਤੇ 1 ਭਰਾ ਦਲਜੀਤ ਸਿੰਘ ਨੂੰ ਛੱਡ ਕੇ ਸ਼ਹੀਦੀ ਜਾਮਾ ਪੀ ਗਿਆ। ਸ਼ਹੀਦ ਸੁਖਦੇਵ ਸਿੰਘ ਦੀ ਅੰਤਿਮ ਯਾਤਰਾ ਅੱਜ 10 ਫਰਵਰੀ ਨੂੰ ਬਿਆਸ ਛਾਉਣੀ ਜੀਟੀ ਰੋਡ ਰਹੀਆਂ ਪਿੰਡ ਭਿੰਡਰ ਤੋਂ ਹੁੰਦੇ ਹੋਏ ਪਿੰਡ ਜੱਲੂਪੁਰ ਖੇੜਾ ਬਾਅਦ ਦੁਪਹਿਰ ਪਹੁੰਚੇਗੀ। ਸਰਕਾਰੀ ਸਨਮਾਨਾਂ ਦੇ ਨਾਲ
ਸ਼ਹੀਦ ਸੁਖਦੇਵ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।